ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ। ਸਵਾਗਤ ਹੈ ਇੱਕ ਹੋਰ ਨਵੇਂ ਵਲੋਗ ਦੇ ਵਿੱਚ ਤੁਹਾਡਾ। ਇੱਕ ਹੋਰ ਨਵੇਂ ਵਲੋਗ ਦੀ ਆਪਾਂ ਸਟਾਰਟਿੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ, ਆਪਣੇ ਸਕੂਟਰ ਦਾ ਲਾਈਟਿੰਗ ਦਾ ਕੰਮ ਚੱਲਦਾ ਸੀਗਾ ਅਤੇ ਬਾਕੀ ਇੰਡੀਕੇਟਰ ਅਤੇ ਥੱਲੇ ਲਾਈਟਾਂ ਆਪਾਂ ਲਾ ਦਈਆਂ। ਉੱਲੂ ਲਾਈਟਾਂ ਰਹਿ ਗਈਆਂ ਸੀਗੀਆਂ, ਇੱਕ ਆਪਣੇ ਰਹਿ ਗਏ ਹਾਰਨ, ਦੋ ਚੀਜ਼ਾਂ ਰਹਿ ਗਈਆਂ ਸਕੂਟਰ 'ਤੇ ਲੱਗਣ ਵਾਲੀਆਂ। ਉਹ ਆਪਾਂ ਆਹ ਵਲੋਗ ਦੇ ਵਿੱਚ ਆਪਾਂ ਲਾਈਟਾਂ ਹਾਰਨ ਫਿੱਟ ਕਰ ਦਾਂਗੇ। ਵਲੋਗ ਨੂੰ ਪੂਰਾ ਵੇਖਿਓ। ਲਾਈਟਾਂ ਫਿੱਟ ਕਰਨ ਤੋਂ ਪਹਿਲਾਂ ਆਪਾਂ ਜਾਣਾ ਤਲਵੰਡੀ ਭਾਈ। ਪਹਿਲਾਂ ਆਪਾਂ ਇੰਡੀਕੇਟਰ ਔਰ ਬੈਕ ਲਾਈਟ ਸਮੋਕ ਕਰਾ ਕੇ ਲਿਆਉਣੀ ਆ ਅਤੇ ਵਲੋਗ ਨੂੰ ਪੂਰਾ ਵੇਖਿਓ। ਪਹਿਲਾਂ ਆਪਾਂ ਚੱਲ ਰਹੇ ਹਾਂ ਤਲਵੰਡੀ ਭਾਈ। ਲਓ ਜੀ ਤਲਵੰਡੀ ਭਾਈ, ਆਪਾਂ ਆ ਗਏ ਹਾਂ ਸੁਖਵੰਤ ਆਰਟਸ 'ਤੇ। ਲੈ ਵੀ ਮਿੱਤਰਾ, ਕਹਿੰਦੇ ਸਮੋਕ ਹੋ ਗਈ ਆ, ਚਾਰ ਇੰਡੀਕੇਟਰ ਬੈਕ ਲਾਈਟ ਸਮੋਕ ਕਰਤੀ ਆ। ਬਾਕੀ ਪਿੱਛੇ ਆਪਾਂ ਸਮੋਕ ਕੀਤੀ ਆ, ਮੂਹਰਲੇ ਇੰਡੀਕੇਟਰਾਂ 'ਤੇ ਆਪਾਂ ਜੈੱਡ ਬਲੈਕ ਕੀਤੀ ਆ, ਚੈੱਕ ਕਰੋ। ਇਹ ਫਿਰ ਕਹਿੰਦੇ ਮੂਹਰੋਂ ਆਪਾਂ ਬਲੈਕ ਹੀ ਰੱਖਣਾ ਸਾਰਾ। ਅਤੇ ਇੱਥੇ ਸੈਂਟਰ 'ਚ ਲੋਗੋ ਲਾਇਆ ਆਪਾਂ 7087 ਦਾ, ਯੂਟਿਊਬ ਦਾ ਨੇਮ। ਓਕੇ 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 ਨਹੀਂ, ਚਲੋ ਕੋਨੇ ਚੱਲਦੇ ਹੁਣ ਆਪਾਂ ਘਰਾਂ ਨੂੰ। ਘਰ ਆ ਕੇ ਪਹਿਲਾਂ ਲਾਈਏ ਉੱਲੂ ਲਾਈਟਾਂ, ਬਾਅਦ 'ਚ ਆਪਾਂ ਹਾਰਨ ਵੀ ਲਾਉਂਦੇ ਹਾਂ। ਬਸ ਕੰਮ ਆਹ ਹੀ ਰਹਿ ਗਿਆ, ਦੋ ਉੱਲੂ ਲਾਈਟਾਂ ਅਤੇ ਹਾਰਨ, ਬਾਕੀ ਚੱਲਦੇ ਹਾਂ। ਅਤੇ ਬਾਕੀ ਕਮੈਂਟ ਕਰਕੇ ਦੱਸਿਓ। ਅਤੇ ਮੂਹਰਲੇ ਇੰਡੀਕੇਟਰ ਆਪਾਂ ਜੈੱਡ ਬਲੈਕ ਕਰਾਤੇ ਆ, ਮਗਰਲੇ ਆਪਾਂ ਕਰਾਤੇ ਆ ਸਮੋਕ। ਅਤੇ ਪਹਿਲਾਂ ਤਾਂ ਜੈੱਡ ਬਲੈਕ ਕੀਤੇ ਸੀਗੇ ਬੈਕ ਸਾਈਡ ਵਾਲੇ ਵੀ, ਪਰ ਉਹਨੇ ਜਜੇ ਨਹੀਂ। ਮੈਂ ਕਿਹਾ ਇਹਨਾਂ ਨੂੰ ਸਮੋਕ ਕਰਦੇ ਹਾਂ, ਜਿਹੜੇ ਫਰੰਟ ਵਾਲੇ ਇੰਡੀਕੇਟਰ ਉਹ ਆਪਾਂ ਜੈੱਡ ਬਲੈਕ ਕਰਾਂਗੇ, ਬਾਕੀ ਓਕੇ ਆ। ਅਤੇ ਇੱਕ ਆਪਾਂ ਇੱਥੇ ਯੂਟਿਊਬ ਦਾ ਲੋਗੋ ਅਤੇ ਆਪਾਂ 7087 ਵਲੌਗਸ ਲਿਖਾਤਾ ਵਾ ਸੈਂਟਰ 'ਚ। ਲਓ ਜੀ, ਘਰ ਆਪਾਂ ਆ ਗਏ ਸੀਗੇ ਅਤੇ ਹੁਣ ਆਪਾਂ ਜਾਂਦੇ ਪਿੰਡ ਅੰਕਲ ਉਹਨਾਂ ਕੋਲ, ਅਤੇ ਉੱਥੋਂ ਆਪਾਂ ਪੱਤੀਆਂ ਬਣਵਾਉਂਦੇ ਹਾਂ ਪਹਿਲਾਂ ਤਾਂ, ਜਿਨ੍ਹਾਂ 'ਤੇ ਆਪਣੀਆਂ ਉੱਲੂ ਲਾਈਟਾਂ ਲੱਗਣੀਆਂ, ਹਾਰਨ ਲੱਗਣੀਆਂ। ਸਭ ਤੋਂ ਪਹਿਲਾਂ ਆਪਾਂ ਬਣਾਉਂਦੇ ਹਾਂ ਪੱਤੀਆਂ, ਪੱਤੀਆਂ ਬਣਵਾ ਕੇ ਫਿਰ ਘਰ ਆ ਕੇ ਆਪਾਂ ਲਾਈਟਾਂ ਕੱਸਾਂਗੇ, ਇੱਕ ਤਾਂ ਆਪਾਂ ਕੱਸਾਂਗੇ ਹਾਰਨ। ਅਤੇ ਚਲੋ ਆ ਜਾਓ, ਕੱਢੀਏ ਆਪਾਂ ਸਕੂਟਰ ਨੂੰ ਬਾਹਰ। ਚੱਲੇ ਆਹ ਖੜਾ, ਕਹਿੰਦੇ ਝੋਟਾ ਆਪਣਾ, ਉਹਦਾ ਫਿਰ ਦੂਜਾ ਵੀ ਝੋਟਾ ਉਹ ਖੜਾ, ਕਹਿੰਦੇ ਉਦੋਂ ਦਾ ਉਹਨੂੰ ਆਪਾਂ ਚਲਾਇਆ ਨਹੀਂ, ਇਹਨੂੰ ਖਿੱਚੀ ਫਿਰਦੇ। ਕੋਈ ਗੱਲ ਨਹੀਂ, ਉਹਨੂੰ ਵੀ ਚਲਾਵਾਂਗੇ, ਟੈਨਸ਼ਨ ਨਾ ਲੈ। ਪਹਿਲਾਂ ਤਾਂ ਇਹਨੂੰ ਚਲਾਉਂਦੇ ਰਹੇ ਹਾਂ, ਹੁਣ ਇਹਦੀ ਵਾਰੀ। ਚਲੋ ਚੱਲੀਏ ਪਿੰਡ ਆਪਾਂ, ਇੱਕ ਤਾਂ ਆਪਾਂ ਹਾਰਨ ਨਾਲ ਲੈ ਚੱਲੀਏ, ਉੱਥੇ ਫਿਰ ਮਿਹਨਤੀ ਕਰਕੇ ਉਸ ਹਿਸਾਬ ਨਾਲ ਆਪਾਂ ਪੱਤੀਆਂ ਬਣਵਾਵਾਂਗੇ ਨਾ। ਹਾਰਨ ਲੈ ਜਾਂਦੇ ਹਾਂ ਅਤੇ ਇੱਕ ਆਪਾਂ ਉੱਲੂ ਲਾਈਟਾਂ ਲੈ ਜਾਂਦੇ ਨਾਲ, ਅਤੇ ਸਲ ਸੂਲ ਫਿਰ ਮਿਹਨਤੀ ਗਿਣਤੀ ਕਰਕੇ ਉਸ ਹਿਸਾਬ ਨਾਲ ਫਿਰ ਸਲ ਮਾਰਾਂਗੇ, ਉਸ ਹਿਸਾਬ ਨਾਲ ਪੱਤੀ ਦਾ ਡਿਜ਼ਾਇਨ ਕਰਾਂਗੇ। ਇੱਕ ਆਪਣੇ ਆਹ ਵਾਲੇ ਹਾਰਨ ਆਪਣੇ ਕੋਲ ਪਹਿਲਾਂ ਹੀ ਪਏ ਸੀ ਘਰੇ, ਆਪਾਂ ਆਪਦੇ ਸਕੂਟਰ 'ਤੇ 3 ਕੁ ਦਿਨ ਲਾਏ ਸੀ, ਉਦੋਂ ਬਾਅਦ ਆਪਾਂ ਰੂਠ ਦੇ ਹਾਰਨ ਲਵਾਤੇ ਸੀ ਨਾ ਉਹਦੇ 'ਤੇ, ਬਸ 3 ਕੁ ਦਿਨ ਹੀ ਚੱਲੇ ਆ ਐਨ ਪੂਰੇ ਵਰਕ ਕਰਦੇ ਨਵੇਂ ਹਾਰਨੀ ਆ, ਅਤੇ 3 ਕੁ ਦਿਨ ਚਲਾ ਕੇ ਫਿਰ ਲਾਹਤੇ ਸੀਗੇ, ਅਤੇ ਹੁਣ ਆਪਾਂ ਇਹਦੇ 'ਤੇ ਲਾ ਦਿੰਦੇ ਹਾਂ। ਬਾਕੀ ਉੱਲੂ ਲਾਈਟਾਂ ਲੱਗ ਜਾਣੀਆਂ ਅਤੇ ਹਾਰਨ ਲੱਗ ਜਾਣੇ ਆ, ਬਸ ਪੌਣੇ ਚੱਲੇ ਪਿੰਡ ਨੂੰ, ਅੰਕਲ ਉਹਨਾਂ ਕੋਲ ਜਾ ਕੇ ਮਿਲਦੇ ਤੁਹਾਨੂੰ ਆ ਜਾਓ। ਲੈ ਵੀ ਮਿੱਤਰਾ, ਕਹਿੰਦੇ ਕੰਮ ਤਾਂ ਸੌਖਾ ਹੀ ਹੋ ਗਿਆ, ਪੱਤੀਆਂ ਆਪਾਂ ਨੂੰ ਘਰੇ ਲੱਭ ਗਈਆਂ। ਇਹ ਆਪਾਂ ਪਹਿਲਾਂ ਆਪਦੇ ਸਕੂਟਰ 'ਤੇ ਲਾਈਆਂ ਸੀਗੀਆਂ, ਪਹਿਲਾਂ ਆਪਾਂ ਇਕੱਲੀਆਂ ਲਾਈਟਾਂ ਲਾਈਆਂ ਸੀਗੀਆਂ, ਅਤੇ ਇਸ ਕਰਕੇ ਇਹ ਆਪਾਂ ਬਣਵਾਈਆਂ ਸੀ ਉਦੋਂ, ਅਤੇ ਉਦੋਂ ਬਾਅਦ ਆਪਾਂ ਰੂਟਸ ਦੇ ਹਾਰਨ ਲਵਾਤੇ, ਉਹਦੇ 'ਤੇ ਆਪਾਂ ਨਵੀਆਂ ਪੱਤੀਆਂ ਲਵਾਤੀਆਂ ਸੀ ਨਾ, ਅਤੇ ਇਸ ਕਰਕੇ ਘਰ ਪਈਆਂ ਸੀ, ਚੇਤਾ ਆ ਗਿਆ ਮੈਨੂੰ। ਅਤੇ ਇਸ ਕਰਕੇ ਹੁਣ ਮੈਂ ਕਿਹਾ ਚਲੋ ਕੰਮ ਤਾਂ ਅੱਧਾ ਬਣ ਗਿਆ, ਬਾਕੀ ਆਪਾਂ ਕਟਿੰਗ ਕਰਕੇ ਅਤੇ ਇਹਨਾਂ ਨੂੰ ਆਵੇ ਨਾ ਇੱਥੋਂ ਜੋੜ ਉੱਖੜਿਆ ਪਿਆ, ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰੈਡੀ ਰੂਡੀ ਕਰਾ ਕੇ ਆਉਣ, ਓਕੇ ਕਰਾ ਕੇ ਫਿਰ ਹੀ ਕੱਸਾਂਗੇ, ਫਿਰ ਹੀ ਆਪਾਂ ਲਾਈਟਾਂ 'ਤੇ ਹਾਰਨ ਕੱਸਾਂਗੇ। ਚਲੋ ਹੁਣ ਆਪਾਂ ਚੱਲਦੇ ਹਾਂ ਪਿੰਡ, ਚੱਕੀਏ ਝੋਟੇ ਨੂੰ ਅਤੇ ਫਿਰ ਚੱਲਦੇ ਹਾਂ ਆਪਾਂ ਪਿੰਡ। ਲਓ ਜੀ, ਚੱਲੇ ਪਾਤੇ ਆਪਾਂ ਪਿੰਡ ਨੂੰ, ਅਤੇ ਆਪਾਂ ਜਾ ਕੇ ਮਿੱਤਰਾਂ ਨੂੰ ਦੱਸਦੇ ਹਾਂ ਕੀ ਬਣਾਇਆ ਲੱਗੇ, ਕਿਵੇਂ ਲਾਈਟਾਂ ਲਾਉਣੀਆਂ, ਕਿਵੇਂ ਹਾਰ ਲਾਉਣੇ, ਆਪਾਂ ਸਾਰਾ ਕੁਝ ਦੱਸਾਂਗੇ ਤੁਹਾਨੂੰ। ਓਕੇ, ਬਲੌਗ ਪੂਰਾ ਦੇਖੋ, ਸਕਿਪ ਨਾ ਕਰੋ, ਪੂਰਾ ਬਲੌਗ ਦੇਖੀ ਜਾਇਓ। ਲਓ ਜੀ, ਕਹਿੰਦੇ ਆ ਗਏ ਆਪਾਂ ਪਿੰਡ ਅੰਕਲ ਉਹਨਾਂ ਕੋਲ, ਬਾਕੀ ਜੁਗਾੜ ਲਾਉਣ ਲੱਗੇ ਹਾਂ ਪੱਤੀਆਂ ਦਾ, ਪੱਤੀਆਂ ਤਾਂ ਬਣੀਆਂ ਹੋਈਆਂ, ਬਸ ਆਪਾਂ ਨਾ ਆਹ ਚੀਜ਼ ਉੱਪਰ ਚੱਕਣੀ ਆ। ਜਿਹੜੇ ਆਪਣੇ ਹਾਰਨ ਆ ਉਹ ਕਾਫੀ ਵੱਡੇ, ਪਹਿਲਾਂ ਆਪਾਂ ਛੋਟੇ ਹਾਰਨ ਲਾਏ ਸੀ, ਆਹ ਵੱਡੇ ਆ,
ਇਸ ਕਰਕੇ ਇੰਨਾ ਗੈਪ ਆਪਾਂ ਨੂੰ ਪੱਤੀ ਦਾ ਤਾਂ ਨੂੰ ਚੱਕਣਾ ਪੈਣਾ ਵਾ, ਇੰਨਾ ਗੈਪ ਪਾਉਣਾ ਪੈਣਾ ਵਾ, ਘੱਟੋ ਘੱਟ ਵੀ ਇੰਨਾ ਗੈਪ ਪੈ ਜੂਗਾ। ਫਿਰ ਆਪਣਾ ਹਾਰਨ ਵੀ ਅਤੇ ਉੱਪਰ ਆਪਣੀ ਉੱਲੂ ਲਾਈਟ ਵੀ ਆਜੂਗੀ, ਉੱਲੂ ਲਾਈਟ ਐਂ ਆਜੂ ਆਪਣੀ, ਥੱਲੇ ਹਾਰਨ ਉੱਪਰ ਲਾਈਟ, ਦੋਵੇਂ ਚੀਜ਼ਾਂ ਇੱਕੋ ਪੱਤੀ 'ਤੇ। ਬਾਕੀ ਓਕੇ ਆ, ਨਾਲ ਦੀ ਨਾਲ ਤੁਹਾਨੂੰ ਦੱਸੀਆ ਮੈਂ ਕਿਵੇਂ ਆਪਾਂ ਪੱਤੀਆਂ ਨੂੰ ਰੈਡੀ ਕਰਦੇ ਹਾਂ, ਕਿਵੇਂ ਆਪਾਂ ਹਾਰਨ ਦੀ ਫਿਟਿੰਗ ਕਰਾਂਗੇ, ਕਿਵੇਂ ਆਪਾਂ ਉੱਲੂ ਲਾਈਟ ਦੀ ਫਿਟਿੰਗ ਕਰਾਂਗੇ, ਸਾਰਾ ਕੁਝ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਪੂਰਾ ਵਲੌਗ ਵੇਖਿਓ। ਲਓ ਜੀ, ਇੱਧਰ ਪੱਤੀਆਂ ਦਾ ਕੰਮ ਚੱਲਦਾ ਪਿਆ ਜ਼ੋਰਾਂ 'ਚ, ਦੋਵਾਂ ਸਾਈਡ ਵਾਲੀਆਂ ਪੱਤੀਆਂ ਆਪਾਂ ਰੈਡੀ ਕਰਾਉਂਦੇ ਪਏ ਹਾਂ। ਪੱਤੀਆਂ ਬਣੀਆਂ ਹੀ ਹੋਈਆਂ ਸੀਗੀਆਂ, ਆਹ ਚੈੱਕ ਕਰੋ, ਪੱਤੀਆਂ ਤਾਂ ਬਣੀਆਂ ਹੋਈਆਂ। ਬਸ ਇੱਥੋਂ ਆਪਾਂ ਕਟਿੰਗ ਕਰਕੇ ਮਾੜੇ ਤਾਂ ਇੰਨਾ ਗੈਪ ਪਾਉਣਾ ਵਾ, ਕਿਉਂਕਿ ਆਪਣਾ ਜਿਹੜਾ ਹਾਰਨ ਆ ਉਹ ਐਂ ਆਜੂਗਾ ਨਾ ਫਿਰ, ਅਤੇ ਪੂਰਾ ਇੰਨਾ ਘੱਟੋ ਘੱਟ ਇੰਨਾ ਗੈਪ ਪਾ ਕੇ ਇੰਨੀ ਪੱਤੀ ਕਾਂ ਵਧਾ ਕੇ ਫਿਰ ਐਂ ਕਰਾਂਗੇ, ਫਿਰ ਉੱਪਰ ਆਪਣੀ ਲਾਈਟ ਆਜੂਗੀ। ਠੀਕ ਆ, ਬਸ ਮਿਲਦੇ ਫਿਰ ਆਪਾਂ ਤੁਹਾਨੂੰ ਅੱਗੇ, ਪੱਤੀਆਂ ਨੂੰ ਆਪਾਂ ਰੈਡੀ ਕਰ ਲਈਏ, ਰੈਡੀ ਹੋ ਜਾਣਗੀਆਂ ਅਤੇ ਫਿਰ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਕਿਵੇਂ ਦੀਆਂ ਪੱਤੀਆਂ ਆਪਾਂ ਬਣਵਾਈਆਂ ਵਾ, ਅਤੇ ਬਾਅਦ ਫਿਰ ਆਪਾਂ ਹਾਰਨ ਲਾਈਟਾਂ ਫਿੱਟ ਕਰਾਂਗੇ। ਆ ਜਾਓ, ਉਹ ਆਪਾਂ ਕਰਤੀ ਲੰਬੀ ਜੀ, ਉੱਪਰ ਆਪਣੀ ਲਾਈਟ ਆਜੋ। ਠੀਕ ਹੈ, ਠੀਕ ਹੈ, ਓਕੇ ਓਕੇ ਕੰਮ ਕਹਿੰਦੇ। ਚਲੋ ਫਿਰ ਮਿਲਦੇ ਤੁਹਾਨੂੰ ਅੱਗੇ। ਲਓ ਜੀ, ਇੱਕ ਪੱਤੀ ਤਾਂ ਬਣ ਕੇ ਤਿਆਰ ਹੋ ਗਈ, ਨਹੀਂ ਇੱਥੇ ਬੜੀ, ਇੱਕ ਪੱਤੀ ਤਾਂ ਬਣ ਗਈ ਆ, ਰੈਡੀ ਹੋ ਗਈ ਆ, ਅਤੇ ਬਸ ਦੂਜੀ ਪੱਤੀ ਵੀ ਬਣ ਚੱਲੀ ਆ। ਉੱਪਰ ਆਪਾਂ ਵਾਸ਼ਰ ਜੀ ਲਾਉਣੀ ਆ, ਅਤੇ ਇਹਦੇ ਉੱਪਰ ਆਪਾਂ ਲਾਵਾਂਗੇ ਲਾਈਟ, ਅਤੇ ਇੱਥੇ ਆਪਣਾ ਹਾਰਨ ਲੱਗ ਜੂਗਾ ਆਹ ਵਾਲੇ ਹੋਲ ਦੇ ਵਿੱਚ, ਸਰਾਕ ਦੇ ਵਿੱਚ ਇੱਥੇ ਹਾਰਨ ਆਜੂ, ਉੱਪਰ ਲਾਈਟ ਆਜੂ, ਇੱਕੋ ਪੱਤੀ ਦੇ ਉੱਪਰ ਦੋ ਜੁਗਾੜ। ਚਲੋ ਲਓ ਜੀ, ਦੋਵੇਂ ਪੱਤੀਆਂ ਆਪਣੀਆਂ ਰੈਡੀ ਹੋ ਗਈਆਂ ਹੁਣ, ਐਨ ਓਕੇ ਰਿਪੋਰਟ। ਮਾੜੀਆਂ ਮਾੜੀਆਂ ਆਪਾਂ ਤਾਂ ਉਹਨੂੰ ਚੱਕਤੀਆਂ ਵਾ, ਅਤੇ ਇੱਕ ਆਪਣਾ ਹਾਰਨ ਵੀ ਵਧੀਆ ਲੱਗ ਜੂ, ਉੱਪਰ ਆਪਣੀਆਂ ਲਾਈਟਾਂ ਵੀ ਆ ਜਾਣਗੀਆਂ, ਪੂਰਾ ਓਕੇ ਕੰਮ। ਚਲੋ ਜਾ ਕੇ ਸਪਰੇਅ ਮਾਰਦੇ ਇਹਨਾਂ ਦੇ ਉੱਪਰ, ਫਿਰ ਕੱਸਾਂਗੇ। ਲਓ ਜੀ, ਕਹਿੰਦੇ ਪੱਤੀਆਂ ਬਣਵਾ ਕੇ ਆ ਗਏ ਆਪਾਂ ਘਰ, ਅਤੇ ਇਹਨਾਂ ਉੱਪਰ ਮਾਰੀਏ ਸਪਰੇਅ, ਸਪਰੇਅ ਮਾਰ ਕੇ ਫਿਰ ਕੱਸਾਂਗੇ, ਬਾਅਦ 'ਚ ਫਿਰ ਲਾਈਟਾਂ ਅਤੇ ਹਾਰਨ ਕੱਸਾਂਗੇ, ਪਹਿਲਾਂ ਮਾਰੀਏ ਸਪਰੇਅ। ਆ ਜਾਓ, ਲਓ ਜੀ ਸਪਰੇਅ ਮਾਰਤੀ ਆ, ਚੈੱਕ ਕਰੋ। ਬਾਕੀ ਹੁਣ ਆਪਾਂ ਕੱਸਦੇ ਹਾਂ ਝੋਟੇ 'ਤੇ, ਕੱਸ ਕੇ ਫਿਰ ਉੱਪਰ ਆਪਾਂ ਲਾਈਟਾਂ ਲਾਉਂਦੇ ਹਾਂ, ਬਾਅਦ 'ਚ ਫਿਟਿੰਗ ਵਗੈਰਾ ਕਰਾਂਗੇ, ਵਾਇਰਿੰਗ ਵਗੈਰਾ, ਅਤੇ ਆ ਜਾਓ ਪਹਿਲਾਂ ਪੱਤੀਆਂ ਕੱਸਦੀਆਂ ਫਿਰ ਮਿਲਦੇ ਹਾਂ। ਅਤੇ ਲਓ ਜੀ, ਪੱਤੀਆਂ ਆਪਾਂ ਕੱਸਤੀਆਂ ਵਾਂ, ਦੋਵਾਂ ਸਾਈਡਾਂ 'ਤੇ ਪੱਤੀਆਂ ਕੱਸਤੀਆਂ, ਇੱਧਰ ਵੀ ਅਤੇ ਉੱਧਰ ਵੀ। ਬਾਕੀ ਹੁਣ ਆਪਾਂ ਲਾਈਟਾਂ ਲਾਈਏ, ਲਾਈਟਾਂ ਉੱਪਰ ਪੱਤੀਆਂ 'ਤੇ ਕੱਸ ਕੇ ਬਹਿੰਦੇ ਹਾਂ, ਕੋਈ ਉੱਤੇ ਥੱਲੇ ਦਾ ਫਰਕ ਤਾਂ ਨਹੀਂ ਹੈਗਾ, ਟੇਢੀਆਂ ਟੋਡੀਆਂ। ਅਤੇ ਬਾਕੀ ਆ ਉੱਲੂ ਲਾਈਟਾਂ ਲਾਉਣੀਆਂ ਆਪਾਂ, ਆ ਜਾਓ। ਅਤੇ ਲੈ ਵੀ ਮਿੱਤਰਾਂ, ਕਹਿੰਦੇ ਇੱਕ ਉੱਲੂ ਕੱਸਤਾ ਆਪਾਂ, ਅਰਥ ਵੀ ਲਾਤਾ ਵਾ, ਚੈੱਕ ਕਰੋ। ਇੱਥੇ ਆਪਾਂ ਅਰਥ ਲਾਤਾ, ਬਸ ਹੁਣ ਆਪਾਂ ਕਰੰਟ ਹੀ ਦੇਣਾਗਾ, ਅਤੇ ਇੱਥੋਂ ਆਪਾਂ ਡਿੱਗੀ 'ਚੋਂ ਤਾਰ ਕੱਢਣੀ ਆ, ਅਤੇ ਇੱਥੋਂ ਫਿਰ ਆਪਾਂ ਨਾਲ ਵਾਇਰਿੰਗ ਐਨ ਆਪਾਂ ਟੋਪ ਦੀ ਕਰਨੀ ਆ। ਬਾਕੀ ਅੱਗੇ ਵੇਖਿਓ, ਠੀਕ ਹੈ। ਬਸ ਵਲੌਗ ਨੂੰ ਪੂਰਾ ਵੇਖ ਕੇ ਜਾਇਓ, ਬਸ ਅਰਥ ਲੱਗ ਗਿਆ ਵਾ, ਹੁਣ ਆਪਾਂ ਕਰੰਟ ਹੀ ਦੇਣਾ ਵਾ, ਬਸ ਇੱਥੋਂ ਡਿੱਗੀ 'ਚੋਂ ਤਾਰ ਕੱਢ ਕੇ। ਚਲੋ ਇੱਧਰਲੀ ਲਾਈਟ ਕੱਸਤੀ ਆ, ਅਤੇ ਹੁਣ ਆਪਾਂ ਵਾਇਰਿੰਗ ਕੰਪਲੀਟ ਕਰੀਏ, ਵਾਇਰਿੰਗ ਕੰਪਲੀਟ ਕਰਕੇ ਇੱਧਰਲੀ ਲਾਈਟ ਦੀ, ਬਾਅਦ 'ਚ ਦੂਜੀ ਸਾਈਡ ਚੱਲਦੇ ਹਾਂ। ਉੱਧਰ ਲਾਈਟ ਕੱਸ ਕੇ ਆਉਂਦੀ ਵਾਇਰਿੰਗ ਆਪਾਂ ਡਿੱਗੀ ਦੇ ਵਿੱਚ ਲੈ ਆਈਏ, ਬਾਅਦ 'ਚ ਫਿਰ ਕਹਿੰਦੇ ਰੋਸ਼ਨੀ ਕਰ ਦੇਣੀ ਆ। ਅਤੇ ਚਲੋ ਮਿਲਦੇ, ਆ ਜਾਓ ਅੱਗੇ ਤੁਹਾਨੂੰ। ਅਤੇ ਲਓ ਜੀ, ਕਹਿੰਦੇ ਇੱਕ ਦਿਮਾਗ 'ਚ ਆਈਡੀਆ ਆਇਆ ਵਾ, ਮੈਂ ਕਿਹਾ ਇੱਧਰੋਂ ਵੀ ਤਾਰ ਇੱਕ ਵੱਖਰੀ ਪਾਵਾਂਗੇ, ਉੱਧਰੋਂ ਵੀ ਇੱਕ ਤਾਰ ਵੱਖਰੀ ਪਾਵਾਂਗੇ, ਕਿਉਂ ਨਾ ਆਪਾਂ ਆਹ ਜਿਹੜੀ ਆਪਣੀ ਇੱਥੋਂ ਤਾਰ ਕੱਢੀ ਆਪਾਂ, ਇੱਥੋਂ ਨਾਲ ਇੱਥੇ ਲੈ ਆਉਂਦੀ ਆਪਾਂ ਉੱਪਰ ਬਰੇਕ ਕੋਲ, ਅਤੇ ਇੱਥੋਂ ਹੀ ਆਪਾਂ
ਕਰੰਟ ਉਹ ਲਾਈਟ ਨੂੰ ਦੇ ਦਈਏ ਜਿਹੜੀ ਉੱਧਰ ਲਾਉਣੀ ਆ ਆਪਾਂ ਦੂਜੀ ਸਾਈਡ 'ਤੇ, ਆਹ ਪੱਤੀ 'ਤੇ ਲਾਈਟ ਲਾਉਣੀ ਆ ਇੱਧਰੋਂ ਹੀ ਆਪਾਂ ਇੱਥੋਂ ਐਂ ਨਾਲ ਨਾਲ ਗਲੂ ਸਟਿੱਕ ਨਾਲ ਨਾ ਤਾਰ ਚਿਪਕਾ ਕੇ ਅਤੇ ਗੂੰਦ ਲਾ ਕੇ ਅਤੇ ਉਹ ਪੱਤੀ ਕੋਲ ਲੈ ਜਾਈਏ ਤਾਰ, ਅਤੇ ਗਾਂਹ ਫਿਰ ਆਪਣੀ ਲਾਈਟ ਆ ਹੀ ਜਾਣੀ ਆ। ਅਤੇ ਹੁਣ ਐਂ ਕਰਦੇ ਹਾਂ, ਉਂਝ ਆਪਾਂ ਨੂੰ ਦੋ ਤਾਰਾਂ ਕੱਢਣੀਆਂ ਪੈਣੀਆਂ ਸੀ, ਇੱਕ ਇੱਧਰੋਂ ਅਤੇ ਇੱਕ ਉੱਧਰੋਂ, ਅਤੇ ਇੱਕੋ ਤਾਰ ਤੋਂ ਆਪਾਂ ਦੋਵਾਂ ਸਾਈਡਾਂ 'ਤੇ ਕਰੰਟ ਦੇ ਦੇਣਾ। ਅਤੇ ਬਾਕੀ ਹੁਣ ਫਿਰ ਆਪਾਂ ਤਾਰ ਬਾਹਰ ਕੱਢ ਲਈਏ, ਆਪਣੀ ਟੇਪ ਉੱਤੇ ਰਹਿ ਗਈ, ਤਾਰ ਆਪਣੀ ਇੱਧਰ ਆ ਗਈ। ਅਤੇ ਇੱਥੇ ਹੁਣ ਆਪਾਂ ਕਰੰਟ ਮਤਲਬ ਕਿ ਉੱਧਰੋਂ ਉਹ ਪੱਤੀ ਤੋਂ ਇੱਥੋਂ ਤਿੱਕਰ ਤਾਰ ਲੈ ਆਈਏ, ਅਤੇ ਬਾਕੀ ਕਰੰਟ ਜਾ ਵੜੂਗਾ, ਉਹ ਵੀ ਲਾਈਟ ਆਪਣੀ ਚਾਲੂ ਹੋ ਜੂਗੀ। ਅਤੇ ਦੋਵੇਂ ਲਾਈਟਾਂ ਵਰਕਿੰਗ, ਫੁੱਲ ਵਰਕਿੰਗ, ਬਾਕੀ ਆ ਜਾਓ। ਅਤੇ ਹੁਣ ਪਹਿਲਾਂ ਆਪਾਂ ਗਲੂ ਸਟਿੱਕ ਨਾਲ ਤਾਰ ਉੱਧਰੋਂ ਇੱਧਰ ਲੈ ਆਈਏ। ਤਾਂ ਲਓ ਜੀ, ਕਹਿੰਦੇ ਵਾਇਰਿੰਗ ਚੈੱਕ ਕਰੋ ਕਿੱਥੋਂ ਤੀਕਰ ਆਪਣੀ ਕੰਪਲੀਟ ਹੋ ਗਈ ਆ। ਅਤੇ ਹੁਣ ਆਪਾਂ ਡਿੱਗੀ ਦੇ ਵਿੱਚੋਂ ਕਰੰਟ ਵਾਲੀ ਤਾਰ ਲੈ ਲੈਂਦੀ ਆ ਬ੍ਰੇਕ ਕੋਲ। ਅਤੇ ਹੁਣ ਬ੍ਰੇਕ ਤੋਂ ਆਪਾਂ ਥੱਲੇ ਲੈ ਕੇ ਆਉਂਦੇ ਚੈਸੀ ਤੋਂ, ਜਿੱਥੇ ਆਪਣੀਆਂ ਆਹ ਤਾਰਾਂ ਵਾ ਇਹਨਾਂ ਨਾਲ ਜੋੜੀਏ। ਇੱਥੋਂ ਜੋੜ ਆਪਾਂ ਪਰਾਂ ਨੂੰ ਦੇ ਦੇਣਾ, ਇੱਕ ਉਹ ਪੱਤੀ ਕੋਲ ਜੋੜ ਲਿਜਾਣਾ ਹੀ ਆ। ਇੱਥੋਂ ਹੀ ਆਪਾਂ ਜੋੜ ਪਾ ਕੇ ਤਾਰ ਆਪਾਂ ਹੋਰ ਲਾ ਮਤਲਬ ਕਿ ਨਾਲ ਆਪਾਂ ਜੁਆਇੰਟ ਕਰ ਦੇਣੀ ਆ। ਅਤੇ ਉਹ ਤਾਰ ਆਪਾਂ ਉੱਧਰ ਲੈਣੀ ਦੂਜੀ ਸਾਈਡ, ਅਤੇ ਫਿਰ ਉੱਧਰੋਂ ਆਪਾਂ ਕਰੰਟ ਦੇ ਦਾਂਗੇ। ਬਾਕੀ ਹੁਣ ਆਪਾਂ ਕੰਮ ਕੰਪਲੀਟ ਕਰੀਏ, ਆਇਓ। ਤਾਂ ਲਓ ਵੀ ਮਿੱਤਰੋ, ਕਹਿੰਦੇ ਦੂਜੀ ਸਾਈਡ ਆ ਗਏ, ਉੱਧਰੋਂ ਆਪਾਂ ਕੰਮ ਨਿਬੇੜ ਆਏ ਹਾਂ। ਬਸ ਹੁਣ ਆਪਾਂ ਉੱਲੂ ਫਿੱਟ ਕਰਨ ਲੱਗੇ ਹਾਂ, ਅਰਥ ਆਪਾਂ ਦੇ ਤਾ ਨਟ ਦੇ ਵਿੱਚ ਹੀ। ਅਤੇ ਹੁਣ ਬਸ ਆਪਾਂ ਇੱਧਰੋਂ ਨਟ ਕੱਢੀਏ ਪੱਤੀ ਦੇ ਵਿੱਚੋਂ, ਲਾਈਟ ਵਾਲੀ ਪੱਤੀ ਦੇ ਵਿੱਚੋਂ, ਅਤੇ ਬਾਅਦ 'ਚ ਆਪਾਂ ਪੱਤੀ 'ਤੇ ਕੱਸ ਦਈਏ। ਤਾਂ ਲੈ ਵੀ ਮਿੱਤਰਾ, ਕਹਿੰਦੇ ਉੱਲੂ ਕੱਸਤਾ, ਉੱਲੂ ਕੱਸ ਕੇ ਬਸ ਹੁਣ ਆਪਾਂ ਕਰੰਟ ਹੀ ਦੇਣਾ ਵਾ, ਅਰਥ ਵੀ ਆਪਾਂ ਉੱਪਰ ਦੇਤਾ ਵਾ, ਬਸ ਕਰੰਟ ਦੇ ਕੇ ਅਤੇ ਲਾਈਟਾਂ ਚੱਲ ਪੈਣੀਆਂ। ਅਤੇ ਬਾਅਦ 'ਚ ਤੁਹਾਨੂੰ ਚੈੱਕ ਕਰਾਉਂਦੇ ਹਾਂ, ਆਇਓ। ਲੈ ਵੀ ਮਿੱਤਰਾ, ਫਾਈਨਲੀ ਲਾਈਟਾਂ ਲੱਗ ਗਈਆਂ, ਪੂਰੀ ਵਾਇਰਿੰਗ ਆਪਾਂ ਓਕੇ ਕਰਤੀਆਂ, ਕੱਸਤੀਆਂ ਆਪਾਂ। ਬਾਕੀ ਚੈੱਕ ਕਰੋ ਵੈਰੀ ਆਹ ਨਾ ਮਾੜੀ, ਆਪਾਂ ਇੱਥੋਂ ਗਲੂ ਸਟਿੱਕ ਨਾਲ ਤਾਰ ਨੂੰ ਪੂਰਾ ਟਾਈਟ ਕਰ ਦੇਣਾ ਵਾ, ਐਂ ਕਰ ਦੇਣਾ ਆਪਾਂ। ਮਾੜੀ ਤਾਰ ਢਿੱਲੀ ਆ ਅਤੇ ਗਲੂ ਸਟਿੱਕ ਗਰਮ ਹੁੰਦੀ ਹੈ, ਅਤੇ ਮਾੜੀ ਜੀ ਆਪਾਂ ਇੱਥੋਂ ਗਲੂ ਲਾ ਕੇ ਅਤੇ ਵੈਰ ਪੈਰ ਨੂੰ ਪੂਰਾ ਟਾਈਟ ਕਰ ਦਿੰਦੇ ਹਾਂ। ਫਿਟਿੰਗ ਵੀ ਫਿਰ ਦੱਸਿਓ ਕਮੈਂਟ ਕਰਕੇ ਦੱਸਿਓ ਕਿਉਂ ਵੀ ਮਿੱਤਰੋ। ਹੋਰ ਬਾਕੀ ਹੁਣ ਚੈੱਕ ਕਰਾ ਦਈਏ ਫਿਰ ਤੁਹਾਨੂੰ, ਅਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾਂ ਆਪਣਾ ਇੱਕ ਸੁੱਚ ਲੱਗਾ ਜੀ ਵਿੱਚ, ਪਹਿਲਾ ਸੁੱਚ ਆ ਚੈੱਕ ਕਰਿਓ, ਪਹਿਲੇ ਸੁੱਚ 'ਤੇ ਆਪਣੀਆਂ ਇੰਡੀਕੇਟਰ ਅਤੇ ਥੱਲੀਆਂ ਲਾਈਟਾਂ ਜਾਣਗੀਆਂ। ਆਹ ਚੈੱਕ ਕਰੋ, ਪਹਿਲਾ ਸੁੱਚ ਛੱਡਿਆ, ਇੰਡੀਕੇਟਰ ਜਗ ਪਏ ਆਪਣੇ ਨਾਲ ਹੀ, ਅਤੇ ਬਾਕੀ ਆਪਣੀਆਂ ਥੱਲੀਆਂ ਲਾਈਟਾਂ ਜਗ ਪਈਆਂ। ਇੱਕ ਸੁੱਚ ਹੁਣ ਆਪਾਂ ਉੱਲੂ ਲਾਈਟਾਂ ਦਾ ਲਾਤਾ ਪਰਾਂ, ਹੁਣ ਮੈਂ ਇਹ ਛੱਡੂੰਗਾ, ਹੁਣ ਆਪਣੇ ਉੱਲੂ ਲਾਈਟਾਂ ਜਗਣਗੀਆਂ। ਆਹ ਛੱਡਿਆ, ਚੈੱਕ ਕਰੋ, ਬਾਕੀ ਹੁਣ ਪੁਆਇੰਟ ਚੇਂਜ ਕਰੀ। ਆਹ ਆ ਗਿਆ ਚਿੱਟਾ ਪੁਆਇੰਟ, ਆਹ ਆ ਗਏ, ਇੱਕ ਮਿੰਟ ਆ ਗਈ ਬਲਿੰਕਿੰਗ, ਖੱਟੇ ਦੋਵੇਂ ਆ ਚਿੱਟੇ ਬਲਿੰਕਿੰਗ ਆ ਗਏ। ਹੁਣ ਤੁਹਾਨੂੰ ਰੋਸ਼ਨੀ ਚੈੱਕ ਕਰਾਉਂਦੇ ਹਾਂ ਲਾਈਟਾਂ ਦੀ, ਛੱਡ ਵੀ ਮਿੱਤਰਾ ਪੁਆਇੰਟ, ਇੱਕ ਮਿੰਟ ਖੱਟਾ ਪੁਆਇੰਟ ਚੈੱਕ ਕਰੋ, ਰੋਸ਼ਨੀ ਚੇਂਜ ਕਰੀ ਪੁਆਇੰਟ, ਚਿੱਟਾ ਪੁਆਇੰਟ ਇੱਧਰ ਵੀ ਚਿੱਟਾ ਪੁਆਇੰਟ, ਠੀਕ ਆ ਜੀ, ਆਹ ਦੋਵੇਂ ਮਿਕਸ ਚਿੱਟਾ ਅਤੇ ਖੱਟਾ, ਠੀਕ ਆ। ਅੱਗੇ ਚੱਲੋ, ਆਹ ਬਲਿੰਕਿੰਗ ਦੋਵਾਂ ਸਾਈਡ ਹੀ ਬਲਿੰਕਿੰਗ ਹਨ, ਹਾਂ ਚੈੱਕ ਕਰੋ ਦੋਵਾਂ ਸਾਈਡ ਬਲਿੰਕਿੰਗ, ਖੱਟਾ ਇਹ ਇਕੱਲੇ ਖੱਟਾ ਪੋ, ਅਤੇ ਆਹ ਚਿੱਟਾ ਬਲਿੰਕਿੰਗ ਆ ਗਿਆ, ਪਹਿਲਾਂ ਖੱਟਾ ਬਲਿੰਕਿੰਗ ਸੀਗਾ ਹੁਣ ਚਿੱਟਾ ਵੀ ਬਲਿੰਕਿੰਗ ਆ। ਅੱਗੇ ਚੱਲੋ, ਇਹ ਦੋਵੇਂ ਬਲਿੰਕਿੰਗ, ਕਿਆ ਬਾਤ ਨੇ, ਪੁਆਇੰਟ ਹੀ ਬੜੇ ਹੈ ਨਾ, ਇਹ ਚਿੱਟਾ ਅਤੇ ਖੱਟਾ ਦੋਵੇਂ ਬਲਿੰਕਿੰਗ ਕਰਦੇ ਪਏ ਹੁਣ, ਇੱਧਰ ਵੇਖੋ ਚਿੱਟਾ ਅਤੇ ਖੱਟਾ ਅੱਗੇ ਕਿ ਬਸ ਬਸ ਉੱਤੀ। ਚਲੋ ਓਕੇ, ਕਮੈਂਟ ਕਰਕੇ ਦੱਸਿਓ ਲਾਈਟਾਂ ਕਿਵੇਂ ਲੱਗੀਆਂ ਸਕੂਟਰ ਦੇ ਉੱਪਰ। ਬਾਕੀ ਹਜੇ ਤਾਂ ਦੇਣਾ ਮਾੜਾ ਹਨੇਰਾ ਹੋਣ ਦਿਉ, ਫਿਰ ਤੁਹਾਨੂੰ ਰਾਤ ਨੂੰ ਚੈੱਕ ਕਰਾਵਾਂਗੇ ਇਹਨੇ ਰੋਸ਼ਨੀ ਕਿੱਥੋਂ ਤਿੱਕਰ ਜਾਂਦੀ ਆ। ਬਾਕੀ ਸਕੂਟਰ 'ਤੇ ਜੱਜਦੀਆਂ ਪਈਆਂ, ਕਮੈਂਟ ਕਰਕੇ ਜ਼ਰੂਰ ਦੱਸਿਓ, ਦੂਰੋਂ ਚੈੱਕ ਕਰੋ ਕਮੈਂਟ ਕਰਕੇ।
ਆਹ ਬਲਿੰਕਿੰਗ ਲਾ ਦਿੱਤੀ ਇੰਡੀਕੇਟਰਾਂ ਦੀ, ਕਿਆ ਬਾਤਾਂ ਨੇ ਬਾਈ। ਆ ਮੈਟ ਰੱਖੀ ਹੈ ਨਾ ਪਿੱਛੋਂ, ਕਿੰਨਾ ਘੈਂਟ ਲੱਗਦਾ ਸਮੋਕ ਸਹੀ ਸੀ ਯਾਰ ਹੈ ਨਾ, ਉਹਨੇ ਜੈੱਡ ਚੱਲ ਅੱਗੇ ਜੈੱਡ ਬਲੈਕ ਸੋਹਣੀ ਲੱਗਦੀ ਆ, ਪਰ ਪਿੱਛੋਂ ਵੇਖ ਕਿੰਨਾ ਘੈਂਟ ਲੱਗਦਾ ਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਉੱਲੂ ਲਾਈਟਾਂ ਲਾਤੀਆਂ ਵਾ, ਅਤੇ ਬਾਕੀ ਇੰਡੀਕੇਟਰ ਤੁਹਾਨੂੰ ਪਤਾ ਹੀ ਆਪਾਂ ਪਿਛਲੇ ਵਲੌਗ ਦੇ ਵਿੱਚ ਵਰਕ ਕਰ ਲਾਤੇ ਸੀਗੇ, ਅਤੇ ਬਾਕੀ ਤੁਸੀਂ ਰੋਸ਼ਨੀ ਚੈੱਕ ਕਰ ਲਈ ਆ ਲਾਈਟਾਂ ਦੀ, ਹਜੇ ਹਨੇਰਾ ਆਉਣ ਦਿਓ, ਅਤੇ ਬਾਅਦ ਤੁਹਾਨੂੰ ਹਨੇਰੇ ਚੈੱਕ ਕਰਾਵਾਂਗੇ ਕਿੰਨੀ ਕੁ ਰੋਸ਼ਨੀ ਆ ਲਾਈਟਾਂ ਦੀ। ਲਓ ਜੀ ਰੋਸ਼ਨੀ ਚੈੱਕ ਕਰੋ ਲਾਈਟਾਂ ਦੀ, ਇਹ ਪੁਆਇੰਟ ਹੈਗਾ ਵਾ ਖੱਟਾ ਅਤੇ ਚਿੱਟਾ, ਦੋਵੇਂ ਪੁਆਇੰਟ ਆ, ਅਤੇ ਰੋਸ਼ਨੀ ਵੇਖੋ ਕਿੱਥੋਂ ਚੱਕਰ ਆਉਂਦੀ ਪਈ ਆ। ਬਾਕੀ ਇੱਧਰ ਬਲਿੰਕਿੰਗ ਚੱਲਦੀ ਪਈ ਆ, ਇੱਕ ਹਫ਼ਤੇ ਇੰਡੀਕੇਟਰ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਚੈਨਲ ਕਿਵੇਂ ਲਾਈਟਾਂ ਦਾ ਰੋਸ਼ਨੀ ਮਦਦ ਕਰਾ ਵਾਲਾ ਬਹੁਤ ਸਹੀ ਹੈ ਨਾ, ਜਿਹੜੀ ਆਪਾਂ ਉਦੋਂ ਲਾਈਟਾਂ ਲਾਈਆਂ ਬਿਲਕੁਲ ਸਹੀ ਹੈ ਨਾ। ਬਾਕੀ ਸਾਡਾ ਡਾਕਟਰ ਬੋਲ ਆ, ਬਾਕੀ ਮਦਦ ਕਰਕੇ ਤੁਸੀਂ ਦੱਸਿਓ। ਹਾਂਜੀ ਵਲੌਗ ਤੁਸੀਂ ਸਾਰਾ ਵੇਖ ਹੀ ਲਿਆਉਣਾ, ਬਾਕੀ ਵਲੌਗ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਐਂ ਆਪਾਂ ਮੋਟੀਵੇਸ਼ਨ ਦੇ ਉੱਪਰ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਬਸ ਐਂ ਖਿੱਚ ਕੇ ਸਪੋਰਟ ਕਰਦੇ ਰਹੋ, ਅਤੇ ਮਿਲਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਅਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਅਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਨੂੰ ਕਰੋ ਔਨ।